ਅੱਗੇ ਵੱਧਦੇ ਹਾਂ ਅਤੇ ਹੁਣ ਗੱਲ ਫਰਵਰੀ ਦੇ ਮਹੀਨੇ ਦੀ ਵੈਲੰਟਾਈਨ ਵੀਕ ਦੀ ਜਿਵੇਂ ਵੈਲੰਟਾਈਨ ਵੀਕ ਮਨਾਇਆ ਜਾ ਰਿਹਾ ਅੱਜ ਟੈਡੀ ਡੇ ਹੈ ਚੰਡੀਗੜ੍ਹ 'ਚ ਵੀ ਦੁਕਾਨਦਾਰਾਂ ਵੱਲੋਂ ਖਾਸ ਤਿਆਰੀਆਂ ਕੀਤੀਆਂ ਗਈਆਂ ਨੇ ਚੰਡੀਗੜ੍ਹ ਦਾ ਰੁੱਖ ਕਰਦੇ ਹਾਂ ਜਿੱਥੋਂ ਸਾਡੇ ਨਾਲ ਜੁੜ ਰਹੇ ਨੇ ਜ਼ੀ ਮੀਡੀਆ ਪੱਤਰਕਾਰ ਨਿਤਿਕਾ ਮਹੇਸ਼ਵਰੀ ਸਿੱਧਾ ਰੁੱਖ ਕਰਾਂਗੇ ਨਿਤਿਕਾ ਦਾ ਟੈਡੀ ਡੇ ਦੇ ਦਿਨ ਤੁਸੀਂ ਆਪਣੇ ਲਵਡ ਵਨਸ ਨੂੰ ਕਿਸ ਤਰ੍ਹਾਂ ਦੇ ਟੈਡੀਜ਼ ਦੇ ਸਕਦੇ ਹੋ ਇਸ ਦੇ ਅਸੀਂ ਤੁਹਾਨੂੰ ਵਾਈਡ ਰੇਂਜ ਦਿਖਾਉਣ ਵਾਲੇ ਹਾਂ ਮਾਰਕੀਟ ਵਿੱਚ ਬਹੁਤ ਸਾਰੀ ਨਵੀਂ ਵਰਾਇਟੀ ਆਈ ਹੈ ਸਪੈਸ਼ਲੀ ਟੈਡੀ ਡੇ ਦੇ ਦਿਨ ਲਈ ਅਤੇ ਨਾਲ ਹੀ ਵੈਲੰਟਾਈਨਸ ਡੇ ਦੇ ਦਿਨ ਲਈ ਅਤੇ ਤੁਸੀਂ ਦੇਖੋਗੇ ਕਿ ਕਿੰਨੀ ਜ਼ਿਆਦਾ ਵਰਾਇਟੀ ਮਾਰਕੀਟ ਵਿੱਚ ਆਈ ਹੈ ਕਲਰਸ ਦੇਖੋਗੇ ਕਲਰ ਕੋਂਬੀਨੇਸ਼ਨ ਦੇਖੋਗੇ ਕਿੰਨੇ ਵਧੀਆ ਨੇ ਨਾਲੇ ਸਾਈਜ਼ ਬਹੁਤ ਸਾਰੇ ਅਵੇਲੇਬਲ ਨੇ ਜਿਸਨੇ ਛੋਟਾ ਟੈਡੀ ਲੈਣਾ ਉਹ ਛੋਟਾ ਲੈ ਸਕਦੇ ਨੇ ਨਾਲ ਹੀ ਹਾਰਟ ਸ਼ੇਪ ਦੇ ਬਹੁਤ ਪਿਆਰੇ ਪਿਆਰੇ ਪੀਸਿਸ ਜਿਹੜੇ ਨੇ ਮਾਰਕੀਟ ਵਿੱਚ ਆਏ ਨੇ ਜਿਸ ਨੂੰ ਤੁਸੀਂ ਟੈਡੀ ਡੇ ਵਾਲੇ ਦਿਨ ਯਾਨੀ ਕਿ ਅੱਜ ਵੀ ਦੇ ਸਕਦੇ ਹੋ ਅਤੇ ਨਾਲ ਹੀ ਤੁਸੀਂ ਵੈਲੰਟਾਈਨਸ ਡੇ ਦੇ ਦਿਨ ਵੀ ਦੇ ਸਕਦੇ ਹੋ ਬਹੁਤ ਸਾਰੀ ਨਵੀਂ ਰੇਂਜ ਵੀ ਆਈ ਹੈ ਸਾਡੇ ਨਾਲ ਦੀਪਕ ਨੇ ਉਹਨਾਂ ਤੋਂ ਜਾਣ ਲੈਂਦੇ ਹਾਂ ਕਿ ਕੁਛ ਖਾਸ ਆਇਆ ਕਿਸ ਤਰ੍ਹਾਂ ਦਾ ਰਿਸਪੋਂਸ ਮਿਲ ਰਿਹਾ ਅਤੇ ਜ਼ਿਆਦਾਤਰ ਯੂਥ ਕਿਹੜੇ ਟੈਡੀਜ਼ ਨੂੰ ਜ਼ਿਆਦਾ ਪਸੰਦ ਕਰ ਰਹੇ ਨੇ ਹਾਂਜੀ ਇਹ ਕਪਲ ਟੈਡੀਜ਼ ਮੈਂ ਜੋ ਹੈ ਡਿਫਰੈਂਟ ਕਪਲਸ ਆਏ ਜੈਸੇ ਇਹ ਮਿਊਜ਼ੀਕਲ ਮੇਂ ਵੀ ਹੈ ਔਰ ਇਸਕਾ ਸਟਫ ਬਹੁਤ ਅੱਛਾ ਰਹਤਾ ਹੈ ਇਸਮੇ ਇਹ ਡਿਫਰੈਂਟ ਹੈ ਇਹ ਵਾਲਾ ਵੀ ਬਹੁਤ ਅੱਛਾ ਹੈ ਪੀਸ ਔਰ ਇੱਕ ਇਹ ਬਿਗ ਟੈਡੀ ਹੈ ਇਸਕਾ ਜੋ ਹੈ ਕਾਫੀ ਅੱਛਾ ਰਿਸਪੋਂਸ ਆ ਰਹਾ ਹੈ ਇਹ ਬਿਲਕੁਲ ਡਿਫਰੈਂਟ ਪੀਸ ਆ ਜਾਏਗਾ ਔਰ ਇਸਕੇ ਇਲਾਵਾ ਬੜੇ ਹਾਰਟਸ ਮੇਂ ਹਮਾਰੇ ਪਾਸ ਕਾਫੀ ਅੱਛੇ ਆਏ ਹੋਏ ਹੈ ਉਹ ਵੀ ਬਹੁਤ ਅੱਛੇ ਚੱਲ ਰਹੇ ਹੈ ਮਤਲਬ ਟੈਡੀ ਦੇ ਨਾਲ ਇੱਕ ਹਾਰਟ ਦਾ ਕੋਂਬੋ ਵੀ ਦਿੱਤਾ ਹੋਇਆ ਹੈ ਤਾਂ ਕਿ ਜਿਹੜੇ ਲੋਕਾਂ ਨੂੰ ਟੈਡੀ ਦੇ ਹਾਰਟ ਦੋਨੋਂ ਚਾਹੀਦੇ ਨੇ ਉਹ ਦੋਵੇਂ ਵੀ ਲੈ ਸਕਦੇ ਨੇ ਨਾਲ ਹੀ ਤੁਸੀਂ ਜਿਵੇਂ ਤੁਹਾਨੂੰ ਦਿਖਾਏ ਕਿ ਸਾਈਜ਼ ਬਹੁਤ ਜ਼ਿਆਦਾ ਅਵੇਲੇਬਲ ਨੇ ਖਾਸ ਕਰਕੇ ਤੁਸੀਂ ਦੇਖੋਗੇ ਕਿ ਕੁੜੀਆਂ ਨੂੰ ਜਿਹੜੇ ਕਲਰਸ ਬਹੁਤ ਜ਼ਿਆਦਾ ਪਸੰਦ ਹੁੰਦੇ ਨੇ ਪਿੰਕ ਰੈੱਡ ਉਸ ਤਰ੍ਹਾਂ ਦੇ ਜਿਹੜੇ ਕਲਰਸ ਨੇ ਉਸ 'ਚ ਕਾਫੀ ਵਰਾਇਟੀ ਜਿਹੜੀ ਹੈ ਉਹ ਆਈ ਹੋਈ ਹੈ ਇਸ ਦੇ ਨਾਲ ਹੀ ਤੁਸੀਂ ਦੇਖੋਗੇ ਛੋਟੇ ਛੋਟੇ ਟੈਡੀਜ਼ ਵੀ ਬਹੁਤ ਜ਼ਿਆਦਾ ਆਏ ਹੋਏ ਨੇ ਜਿਹੜੇ ਲੋਕਾਂ ਨੂੰ ਬਹੁਤ ਪਸੰਦ ਆ ਰਹੇ ਨੇ ਕਿਉਂਕਿ ਇਸ ਨੂੰ ਤੁਸੀਂ ਕਿਸੇ ਗਿਫਟ ਦੇ ਨਾਲ ਵੀ ਅਟੈਚ ਕਰ ਸਕਦੇ ਹੋ ਅਤੇ ਨਾਲ ਹੀ ਤੁਸੀਂ ਦੇਖੋਗੇ ਕਿ ਇਹ ਕਿਰਿੰਗ ਦਾ ਕੰਮ ਵੀ ਕਰਦੇ ਨੇ ਅਤੇ ਉੱਤੋਂ ਜੇ ਟੈਡੀ ਡੇ ਦੇ ਦਿਨ ਤੁਸੀਂ ਟੈਡੀ ਦੇਣਾ ਹੈ ਤਾਂ ਫਿਰ ਇਸ ਤਰ੍ਹਾਂ ਦਾ ਟੈਡੀ ਵੀ ਦੇ ਸਕਦੇ ਹਾਂ ਤਾਂ ਕਹਿ ਸਕਦੇ ਹਾਂ ਕਿ ਬਹੁਤ ਸਾਰੀ ਜਿਹੜੀ ਰੇਂਜ ਆਈ ਹੋਈ ਹੈ ਇਸ ਦੇ ਨਾਲ ਹੀ ਤੁਹਾਨੂੰ ਉੱਪਰ ਹਾਰਟ ਸ਼ੇਪ ਦੇ ਜਿਹੜੇ ਬਣੇ ਹੋਏ ਟੈਡੀਜ਼ ਨੇ ਉਹ ਵੀ ਦਿਖਾ ਦਿੰਦੇ ਹਾਂ ਕਿ ਕਿਸ ਤਰ੍ਹਾਂ ਦੀ ਰੇਂਜ ਆਈ ਹੋਈ ਹੈ ਕਿਉਂਕਿ ਤੁਸੀਂ ਦੇਖੋਗੇ ਕਿ ਹਰ ਜਿਹੜੇ ਹਾਰਟ ਦੀ ਵਰਾਇਟੀ ਜਿਹੜੀ ਹੈ ਉਹ ਬਹੁਤ ਹੀ ਵੱਖਰੀ ਹੈ ਇਸ ਦੇ ਨਾਲ ਹੀ ਤੁਹਾਡੇ ਤੋਂ ਦੀਪਕ ਇਹ ਵੀ ਜਾਣਨਾ ਚਾਹਾਂਗੇ ਕਿ ਵਾਸ਼ੇਬਲ ਟੈਡੀਜ਼ ਵੀ ਆਏ ਨੇ ਇਸ ਵਾਰ ਹਾਂਜੀ ਸਾਰੇ ਵਾਸ਼ੇਬਲ ਟੈਡੀਜ਼ ਹੈ ਔਰ ਮਤਲਬ ਬਹੁਤ ਅੱਛਾ ਸਟੱਫ ਹੈ ਕਾਫੀ ਡਿਫਰੈਂਟ ਟੈਡੀ ਆਏ ਹਮਾਰੇ ਪਾਸ ਸਾਰੀ ਇਹ ਡਿਫਰੈਂਟ ਰੇਂਜ ਹੀ ਹੈ ਆਪਕੀ ਵਾਰ ਪਿਛਲੇ ਸੇ ਕੁਛ ਜੀ ਨੀਤਿਕਾ ਕਾਫੀ ਕੁਛ ਨਵਾਂ ਆਇਆ ਇਸ ਨਾਲ ਹੀ ਵੱਡੇ ਜ਼ਿਆਦਾ ਪਸੰਦ ਕਰ ਰਹੇ ਨੇ ਕਿ ਛੋਟੇ ਜੀ ਨੀਤਿਕਾ ਤਾਂ ਬਹੁਤ ਸਾਰੀ ਵੈਰਾਈਟੀ ਜਿਹੜੀ ਟੈਡੀ ਬੇਅਰਸ ਦੀ ਨਜ਼ਰ ਆ ਰਹੀ ਹੈ ਮਾਰਕੀਟ ਦੇ ਵਿੱਚ ਵੈਲੰਟਾਈਨ ਵੀਕ ਚੱਲ ਰਿਹਾ ਤੇ ਅੱਜ ਟੈਡੀ ਡੇ ਹੈ ਉਮੀਦ ਕਰਾਂਗੇ ਕਿ ਇਸ ਵੈਰਾਈਟੀ ਦੇ ਵਿੱਚ ਤੁਹਾਨੂੰ ਵੀ ਆਪਣਾ ਮਨਪਸੰਦ ਟੈਡੀ ਅੱਜ ਜ਼ਰੂਰ ਮਿਲੇਗਾ